ਹੈਲੋ ਗਾਇਸ ਵੈਲਕਮ ਬੈਕ। ਠੀਕ ਹੈ, ਇਸ ਵੀਡੀਓ ਦੇ ਵਿੱਚ ਆਪਾਂ ਕੰਪਲੀਟਲੀ ਜੋ ਆਪਣਾ ਕਿਊਬ ਹੈਗਾ ਇਸ ਤਰੀਕੇ ਨਾਲ ਸਾਰਾ ਸੋਲਵ ਕਰ ਦਾਂਗੇ। ਠੀਕ ਹੈ, ਲਾਸਟ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ ਕਿਵੇਂ ਆਪਾਂ ਕ੍ਰੋਸ ਬਣਾਉਣਾ ਹੈਗਾ, ਯੈਲੋ ਕ੍ਰੋਸ ਹੈਗਾ ਜੋ, ਤੇ ਆਪਾਂ ਜੋ ਰਾਈਟ ਪਲੇਸ ਦੇ ਉੱਪਰ ਜੋ ਆਪਣੇ ਕੋਰਨਰਸ ਨੇ ਕਿਵੇਂ ਪਲੇਸ ਕਰਨੇ ਨੇ, ਮਤਲਬ ਕਿ ਸੈਂਟਰਸ ਦੇ ਵਿਚਕਾਰ ਪਲੇਸ ਕਰਨੇ ਨੇ ਜੋ ਕੋਰਨਰ ਨੇਗੇ। ਉਹ ਕਿਵੇਂ, ਜਿਵੇਂ ਕਿ ਆਪਾਂ ਯੈਲੋ ਬਲੂ ਐਂਡ ਔਰੇਂਜ ਸੈਂਟਰ ਦੇ ਵਿਚਕਾਰ ਕੀ ਕਰਿਆ ਸੀ, ਕੋਰਨਰ ਕਿਹੜਾ ਸੀ, ਯੈਲੋ ਬਲੂ ਐਂਡ ਔਰੇਂਜ ਵਾਲਾ ਹੀ ਕੋਰਨਰ ਪਲੇਸ ਕਰਿਆ ਸੀਗਾ। ਐਵੇਂ ਆਪਾਂ ਸਾਰੇ ਪੂਰੇ ਕਰ ਲਏ ਸੀਗੇ। ਠੀਕ ਹੈ, ਤਾਂ ਤੁਸੀਂ ਇੱਥੇ ਤੱਕ ਪਹੁੰਚ ਗਏ ਹੋਗੇ ਤੇ ਹੁਣ ਆਪਾਂ ਅੱਗੇ ਵਧ ਦਿਆਂਗੇ ਆਹ ਵੀਡੀਓ ਦੇ ਵਿੱਚ। ਹੁਣ ਆਪਾਂ ਸਭ ਤੋਂ ਪਹਿਲੇ ਸਟੈਪ ਦੇ ਵਿੱਚ ਤਾਂ ਇਹ ਕਰਾਂਗੇ ਆਪਾਂ ਯੈਲੋ ਪਾਰਟ ਪੂਰਾ, ਦੂਸਰੇ ਸਟੈਪ ਦੇ ਵਿੱਚ ਆਪਾਂ ਸਾਰੀ ਲੇਅਰ ਪੂਰੀ ਕਰ ਦਾਂਗੇ। ਠੀਕ ਹੈ, ਤੇ ਆਪਣਾ ਕਿਊਬ ਹੈਗਾ ਜੋ ਸਾਰਾ ਸੋਲਵ ਹੋ ਜਾਏਗਾ। ਸੋ ਇਹ ਵੀਡੀਓ ਧਿਆਨ ਨਾਲ ਦੇਖਣੀ ਹੈ ਕਿਉਂਕਿ ਇਹਦੇ 'ਚ ਆਪਣੇ ਜਿੰਨੇ ਵੀ ਯੈਲੋ, ਠੀਕ ਹੈ, ਜੋ ਵੀ ਆਹ ਵਾਈਟ ਪਾਰਟਸ ਨੇਗੇ ਸਾਰੇ ਇੱਕ ਵਾਰ ਖਿੰਡ ਜਾਣਗੇ। ਠੀਕ ਹੈ, ਤਾਂ ਕਰਕੇ ਘਬਰਾਉਣ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਧਿਆਨ ਨਾਲ ਦੇਖੋਗੇ, ਮੇਰੇ ਹਿਸਾਬ ਨਾਲ ਚੱਲੋਗੇ ਤਾਂ ਸਾਰਾ ਕੁਝ ਸਹੀ ਹੋਏਗਾ। ਠੀਕ ਹੈ, ਤਾਂ ਦੇਖੋ ਤੁਸੀਂ ਪਹਿਲਾਂ ਤਾਂ ਆਪਾਂ ਦੇਖ ਲਿਆ ਸੀਗਾ, ਇਹ ਪਹਿਲਾਂ ਸ਼ੋਰ ਕਰ ਲਓ ਤੁਸੀਂ ਵੀ ਤੁਹਾਡੇ ਜੋ ਕੋਰਨਰ ਨੇਗੇ ਇਹ ਸਾਰੇ ਮੈਚ ਕਰ ਗਏ। ਜੇਕਰ ਮੈਚ ਕਰ ਰਹੇ ਨੇਗੇ ਤਾਂ ਆ ਜਾਓ ਮੇਰੇ ਨਾਲ ਲੱਗੇ। ਠੀਕ ਹੈ, ਆਪਾਂ ਯੈਲੋ ਦੇ ਆਪੋਜ਼ਿਟ ਸਾਈਡ ਆ ਜਾਓ ਵਾਈਟ ਦੇ ਉੱਪਰ। ਠੀਕ ਹੈ, ਵਾਈਟ ਫੇਸ ਨੂੰ ਹੁਣ ਆਪਾਂ ਉੱਪਰ ਰੱਖਾਂਗੇ। ਪਹਿਲਾਂ ਆਪਾਂ ਸਾਰੀਆਂ ਵੀਡੀਓਜ਼ ਦੇ ਵਿੱਚ ਯੈਲੋ ਨੂੰ ਉੱਪਰ ਰੱਖਦੇ ਸੀਗੇ, ਹੁਣ ਆਪਾਂ ਕੀ ਕਰਾਂਗੇ, ਵਾਈਟ ਨੂੰ ਉੱਪਰ ਰੱਖਾਂਗੇ। ਠੀਕ ਹੈ, ਆਹ ਸਟੈਪ ਦੇ ਵਿੱਚ ਵਾਈਟ ਨੂੰ ਉੱਪਰ ਰੱਖ ਕੇ ਕੀ ਫਾਇਦਾ ਹੈਗਾ, ਦੇਖੋ ਆਪਾਂ ਨੀਚੇ ਜੋ ਯੈਲੋ ਹੈਗਾ ਇਹ ਸਾਰਾ ਪੂਰਾ ਕਰਾਂਗੇ। ਉਹ ਕਿਵੇਂ, ਆਪਾਂ ਦੇਖਾਂਗੇ ਜੋ ਨਿਚਲਾ ਕੋਰਨਰ ਹੈ ਇਹ 'ਚ ਯੈਲੋ ਕਲਰ ਹੋਵੇ। ਠੀਕ ਹੈ, ਕਈ ਵਾਰ ਹੋ ਸਕਦਾ ਉਰੇ ਯੈਲੋ ਪਹਿਲੀ ਪੂਰਾ ਹੋ ਗਿਆ ਸੀਗਾ ਤਾਂ ਉਹਨੂੰ ਆਪਾਂ ਇਗਨੋਰ ਕਰ ਦਾਂਗੇ। ਜੀ 'ਚ ਉਰੇ ਯੈਲੋ ਨਹੀਂ ਹੈਗਾ ਗਾ, ਇਹਦੇ 'ਚ ਉਰੇ ਹੈਗਾ ਯੈਲੋ ਜਾਂ ਉਰੇ ਵੀ ਹੋ ਸਕਦਾ ਹੈਗਾ। ਠੀਕ ਹੈ, ਜਿਵੇਂ ਕਿ ਆ ਇਹਦੇ ਵਿੱਚ ਹੈਗਾ, ਉਰੇ ਨਹੀਂ ਹੈਗਾ ਯੈਲੋ, ਉਰੇ ਵੀ ਹੋ ਸਕਦਾ ਹੈਗਾ। ਠੀਕ ਹੈ, ਤਾਂ ਆਪਾਂ ਇੱਥੋਂ ਸਟਾਰਟ ਕਰ ਦਿਆਂਗੇ। ਆਹ ਯੈਲੋ ਪਾਰਟ ਹੈਗਾ ਇਹਨੂੰ ਆਪਾਂ ਉਰੇ ਲੈ ਕੇ ਜਾਵਾਂਗੇ। ਠੀਕ ਹੈ, ਇਹ ਯੈਲੋ ਨੂੰ ਲਿਜਾਉਣ ਲਈ ਆਪਾਂ ਕੀ ਕਰਾਂਗੇ, ਵਾਈਟ ਉੱਪਰ ਹੈਗਾ, ਰਾਈਟ ਹੈਂਡ ਰੂਲ ਲਗਾਵਾਂਗੇ ਉਦੋਂ ਤੱਕ ਜੋ ਤੱਕ ਇਹ ਯੈਲੋ ਹੈਗਾ ਉਰੇ ਨਾ ਚਲਿਆ ਜਾਵੇ। ਠੀਕ ਹੈ, ਰਾਈਟ ਹੈਂਡ ਰੂਲ ਸਭ ਤੋਂ ਪਹਿਲਾਂ ਦੇਖੋ, ਰਾਈਟ ਕਲੋਕਵਾਈਜ਼, ਅੱਪਰ ਕਲੋਕਵਾਈਜ਼, ਰਾਈਟ ਐਂਟੀ ਕਲੋਕਵਾਈਜ਼, ਅੱਪਰ ਐਂਟੀ ਕਲੋਕਵਾਈਜ਼। ਹਲੇ ਵੀ ਨਹੀਂ ਆਇਆ, ਰਾਈਟ ਕਲੋਕਵਾਈਜ਼, ਅੱਪਰ ਕਲੋਕਵਾਈਜ਼, ਰਾਈਟ ਐਂਟੀ ਕਲੋਕਵਾਈਜ਼, ਅੱਪਰ ਐਂਟੀ ਕਲੋਕਵਾਈਜ਼। ਹਲੇ ਵੀ ਨਹੀਂ ਆਇਆ, ਰਾਈਟ ਕਲੋਕਵਾਈਜ਼, ਅੱਪਰ ਕਲੋਕਵਾਈਜ਼, ਰਾਈਟ ਐਂਟੀ ਕਲੋਕਵਾਈਜ਼, ਅੱਪਰ ਐਂਟੀ ਕਲੋਕਵਾਈਜ਼। ਹਲੇ ਵੀ ਨਹੀਂ ਆਇਆ, ਰਾਈਟ ਕਲੋਕਵਾਈਜ਼, ਅੱਪਰ ਕਲੋਕਵਾਈਜ਼, ਰਾਈਟ ਐਂਟੀ ਕਲੋਕਵਾਈਜ਼, ਅੱਪਰ ਐਂਟੀ ਕਲੋਕਵਾਈਜ਼। ਠੀਕ ਹੈ, ਦੇਖੋ ਜੋ ਯੈਲੋ ਪਾਰਟ ਹੈਗਾ ਇਹ ਆ ਗਿਆ ਨੀਚੇ। ਹੁਣ ਤੁਸੀਂ ਧਿਆਨ ਰੱਖਿਓ ਇਹ ਵਾਈਟ ਨੇਗੇ ਜੋ ਆਪਣੇ ਖਿੰਡ ਗਏ, ਕੋਈ ਗੱਲ ਨਹੀਂ, ਇਹ ਪੂਰੇ ਹੋ ਜਾਣਗੇ ਆਟੋਮੈਟਿਕਲੀ ਜੇਕਰ ਇਹ ਸਹੀ ਤਰੀਕੇ ਨਾਲ ਚੱਲਾਂਗੇ। ਹੁਣ ਗੱਲ ਦਾ ਧਿਆਨ ਰੱਖਿਓ, ਇਹ ਯੈਲੋ ਤਾਂ ਉਰੇ ਆ ਗਿਆ। ਹੁਣ ਆਪਾਂ ਉੱਪਰੋਂ ਨਹੀਂ ਕੁਝ ਵੀ ਕੋਈ ਲੇਅਰ ਨੂੰ ਹਿਲਾ ਸਕਦੇ। ਜੋ ਆ ਨੀਚੇ ਵਾਲੀ ਆਹ ਵਾਲੀ ਲੇਅਰ ਹੈ ਇਹਨੂੰ ਸਿੰਪਲੀ ਆਪਾਂ ਲੈਫਟ ਵੱਲ ਨੂੰ ਟਰਨ ਕਰ ਦਾਂਗੇ, ਜਿਵੇਂ ਕਿ ਆ ਮੈਂ ਕਰ ਰਿਹਾ। ਠੀਕ ਹੈ, ਉਰੇ ਦੇਖੋ ਇਹਨਾਂ ਤਿੰਨਾਂ ਦੇ ਵਿੱਚ ਯੈਲੋ ਹੈਗਾ ਕਿਤੇ, ਆ ਹੈਗਾ ਉਰੇ। ਠੀਕ ਹੈ, ਇਹ ਯੈਲੋ ਜੇਕਰ ਉਰੇ ਹੁੰਦਾ ਫਿਰ ਨਹੀਂ ਆਪਾਂ ਨੂੰ ਲੋੜ ਸੀ, ਫਿਰ ਆਪਾਂ ਇੱਕ ਵਾਰ ਫੇਰ ਟਰਨ ਕਰ ਦਾਂਗੇ। ਤਾਂ ਇਹ ਯੈਲੋ ਹੈਗਾ ਜੋ ਉਰੇ ਹੈਗਾ, ਦੇਖੋ ਇਹਦੇ 'ਤੇ ਫਿਰ ਆਪਾਂ ਰਾਈਟ ਹੈਂਡ ਰੂਲ ਲਗਾ ਦਾਂਗੇ, ਰਾਈਟ ਕਲੋਕਵਾਈਜ਼, ਅੱਪਰ ਕਲੋਕਵਾਈਜ਼, ਰਾਈਟ ਐਂਟੀ ਕਲੋਕਵਾਈਜ਼, ਅੱਪਰ ਐਂਟੀ ਕਲੋਕਵਾਈਜ਼, ਰਾਈਟ ਕਲੋਕਵਾਈਜ਼, ਅੱਪਰ ਕਲੋਕਵਾਈਜ਼, ਰਾਈਟ ਐਂਟੀ ਕਲੋਕਵਾਈਜ਼, ਅੱਪਰ ਐਂਟੀ ਕਲੋਕਵਾਈਜ਼। ਦੇਖੋ ਯੈਲੋ ਹੈ ਜੋ ਨੀਚੇ ਚੱਲ ਗਿਆ। ਹੁਣ ਫਿਰ ਆਪਾਂ ਕਿਊਬ ਨੂੰ ਟਰਨ ਕਰ ਲਾਂਗੇ। ਠੀਕ ਹੈ, ਇਹਦੇ 'ਚ ਦੇਖੋ ਯੈਲੋ ਕਲਰ ਉਰੇ ਹੈਗਾ, ਇਹਨੂੰ ਆਪਾਂ ਨੀਚੇ ਲਿਜਾਉਣਾ ਹੈਗਾ। ਗੱਲ ਦਾ ਧਿਆਨ ਰੱਖਿਓ, ਜੇਕਰ ਯੈਲੋ ਪਹਿਲੀ ਨੀਚੇ ਹੈਗਾ ਫਿਰ ਨਹੀਂ ਆਪਾਂ ਰਾਈਟ ਹੈਂਡ ਰੂਲ ਲਗਾਉਣ ਦੀ ਲੋੜ, ਫਿਰ ਆਪਾਂ ਸਿੰਪਲੀ ਅੱਗੇ ਫੇਰ ਟਰਨ ਕਰ ਦਾਂਗੇ, ਜਿੱਥੇ ਤੱਕ ਖਾਲੀ ਨਾ ਹੋਵੇ ਉੱਥੇ ਤੱਕ ਲੈ ਜਾਵਾਂਗੇ। ਇਹਦੇ 'ਤੇ ਆਪਾਂ ਰਾਈਟ ਹੈਂਡ ਰੂਲ ਲਗਾਉਣੇ ਆਂਗੇ, ਰਾਈਟ, ਹਲੇ ਵੀ ਨਹੀਂ ਆਇਆ, ਦੇਖੋ ਯੈਲੋ ਨੀਚੇ। ਇਹ ਦੇਖੋ ਜੋ ਯੈਲੋ ਹੈਗਾ ਨੀਚੇ ਚੱਲ ਗਿਆ। ਹੁਣ ਫਿਰ ਆਪਾਂ ਇਹਨੂੰ ਟਰਨ ਕਰ ਲੈਂਦੇ ਆਂਗੇ। ਠੀਕ ਹੈ, ਤਾਂ ਇਹ ਦੇਖੋ ਯੈਲੋ ਸਾਈਡ ਦੇ ਉੱਪਰ ਹੈਗਾ, ਇਹਨੂੰ ਆਪਾਂ ਨੀਚੇ ਲਿਆਉਣਾ ਹੈਗਾ। ਉਹੀ ਰਾਈਟ ਹੈਂਡ ਰੂਲ ਫਿਰ ਧਿਆਨ ਰੱਖਿਓ, ਆਹ ਦੋ ਲੇਅਰਾਂ ਨਹੀਂ ਹਿਲਾਉਣੀਆਂ, ਆਪਾਂ ਨੀਚਲੀ ਨੂੰ ਟਰਨ ਕਰ ਸਕਦੇ ਹਾਂ, ਉਹ ਵੀ ਲੈਫਟ ਵੱਲ ਨੂੰ। ਠੀਕ ਹੈ, ਰਾਈਟ ਹੈਂਡ ਰੂਲ ਲਗਾਉਣੇ ਹੈਗੇ ਆਪਾਂ, ਰਾਈਟ ਕਲੋਕਵਾਈਜ਼, ਅੱਪਰ ਕਲੋਕਵਾਈਜ਼, ਰਾਈਟ ਐਂਟੀ ਕਲੋਕਵਾਈਜ਼, ਅੱਪਰ ਐਂਟੀ ਕਲੋਕਵਾਈਜ਼, ਰਾਈਟ ਕਲੋਕਵਾਈਜ਼, ਅੱਪਰ ਕਲੋਕਵਾਈਜ਼, ਰਾਈਟ ਐਂਟੀ ਕਲੋਕਵਾਈਜ਼, ਅੱਪਰ ਐਂਟੀ ਕਲੋਕਵਾਈਜ਼। ਦੇਖੋ ਆਪਣਾ ਜੋ ਯੈਲੋ, ਠੀਕ ਹੈ, ਫੇਸ ਹੈਗਾ ਸਾਰਾ ਕੰਪਲੀਟ ਹੋ ਗਿਆ। ਠੀਕ ਹੈ, ਹੁਣ ਆਪਾਂ ਚਾਹੇ ਯੈਲੋ ਨੂੰ ਫੇਰ ਉੱਪਰ ਲਿਆਓ ਅਤੇ ਇਹਨੂੰ ਆਪਾਂ ਟਰਨ ਕਰਕੇ ਦੇਖੋ, ਇੱਕ ਸਾਈਡ ਹੈਗੀ ਜੋ ਆਪਣੀ ਆਟੋਮੈਟਿਕਲੀ ਪੂਰੀ ਹੋ ਗਈ ਹੋਊਗੀ, ਅਤੇ ਬਾਕੀ ਸਾਈਡਾਂ ਨੇਗੀਆਂ ਜਿਹੜੀਆਂ ਉਹਨਾਂ ਦੇ ਵਿਚਕਾਰ ਹੈਗਾ ਜੋ ਹਲੇ ਵੀ ਖਾਲੀ ਪਈਆਂ ਨੇਗੀਆਂ। ਠੀਕ ਹੈ, ਇੱਕ ਕੇਸ ਇਹਦੇ 'ਚ ਇਹ ਵੀ ਆ ਸਕਦਾ ਹੈਗਾ
ਜਦੋਂ ਆਪਣੀਆਂ ਚਾਰੇ ਦੀਆਂ ਚਾਰੇ ਖਾਲੀ ਪਈਆਂ ਹੋਣ, ਜਿਵੇਂ ਆ ਦੇਖੋ ਬਚਾ ਲਓ, ਚਾਰੋਂ ਦੇ ਚਾਰੋਂ ਐਜਸ ਨੇਗੀਆਂ, ਹਲੇ ਕੰਪਲੀਟ ਨਹੀਂ ਹੈਗੀਆਂ। ਬਟ ਮੋਸਟਲੀ ਕੇਸਿਸ ਇਹੀ ਹੁੰਦੇ ਨੇਗੇ ਜੋ ਯੈਲੋ ਤੋਂ ਨੀਚੇ ਹੈ, ਮਤਲਬ ਕਿ ਇੱਕ ਨਾ ਇੱਕ ਤਾਂ ਸਾਈਡ ਪੂਰੀ ਹੋਊਗੀ। ਦੇਖੋ ਵਾਈਟ ਤਾਂ ਆਪਣਾ ਕੰਪਲੀਟ ਹੈਗਾ, ਯੈਲੋ ਵੀ ਕੰਪਲੀਟ ਹੈ। ਇਹਦੇ 'ਚ ਆਪਣਾ ਜੋ ਬਲੂ ਹੈਗਾ ਇਹ ਆਪਾਂ ਕੰਪਲੀਟ ਹੋ ਗਿਆ। ਜੇਕਰ ਤੁਹਾਡੇ ਕੋਈ ਵੀ ਸਾਰੇ ਫੇਸ ਨਹੀਂ ਕੰਪਲੀਟ ਹੋਏ ਹੈਗੇ ਤਾਂ ਘਬਰਾਓ ਨਾ, ਉਹਦੇ ਲਈ ਵੀ ਆਪਾਂ ਕਰਵਾਵਾਂਗੇ। ਤਾਂ ਹੁਣ ਤੁਸੀਂ ਦੇਖੋ ਆਪਾਂ ਇਹ ਕਿਊਬ ਨੂੰ ਅੱਗੇ ਆਹ ਵਾਲੀਆਂ ਸਾਈਡਾਂ ਨੂੰ ਕਿਵੇਂ ਪੂਰਾ ਕਰ ਸਕਦੇ ਹੈਗੇ। ਠੀਕ ਹੈ, ਇਹਨਾਂ ਨੂੰ ਪੂਰਾ ਕਰਨ ਦੇ ਲਈ ਆਪਾਂ ਕੀ ਕਰਾਂਗੇ, ਜੋ ਯੈਲੋ ਦੇ ਨਾਲ ਕੰਪਲੀਟ ਸਾਈਡ ਹੈਗੀ ਉਹਨੂੰ ਆਪਾਂ ਫਰੰਟ ਦੇ ਉੱਪਰ ਰੱਖ ਲਾਂਗੇ। ਜਿਵੇਂ ਕਿ ਮੇਰੀ ਬਲੂ ਕੰਪਲੀਟ ਹੈ, ਬਾਕੀ ਤਿੰਨੋਂ ਨੇ ਗਿਆ ਜੋ ਕੰਪਲੀਟ ਨਹੀਂ ਹੈਗੀਆਂ ਗੀਆਂ, ਇਹਨਾਂ ਨੂੰ ਸਾਈਡਾਂ ਦੇ ਉੱਪਰ ਹੀ ਰਹਿਣ ਦਿਓ। ਠੀਕ ਹੈ, ਆਪਾਂ ਜੋ ਕੰਪਲੀਟ ਫੇਸ ਹੈਗਾ ਇਹਨੂੰ ਅੱਗੇ ਰੱਖ ਲਓ। ਇਹਦੇ ਲਈ ਆਪਾਂ ਕੀ ਕਰਾਂਗੇ, ਪਹਿਲਾਂ ਆਪਾਂ ਇੱਧਰ ਰਾਈਟ ਹੈਂਡ ਰੂਲ ਲਗਾਵਾਂਗੇ ਇੱਕ ਵਾਰੀ। ਇਹ 1 2 3 4। ਠੀਕ ਹੈ, ਇੱਕ ਵਾਰ ਆਪਣਾ ਰਾਈਟ ਹੈਂਡ ਰੂਲ ਹੈ ਜੋ ਲੱਗ ਗਿਆ। ਹੁਣ ਉਰੇ ਹੀ ਫੇਰ ਕਿਊਬ ਨਹੀਂ ਘਮਾਉਣਾ ਆਪਾਂ, ਫਿਰ ਆਪਾਂ ਲੈਫਟ ਹੈਂਡ ਰੂਲ ਇੱਕ ਵਾਰ ਲਗਾਵਾਂਗੇ। ਲੈਫਟ ਹੈਂਡ ਰੂਲ ਵੀ ਲੱਗ ਗਿਆ, ਕਿਊਬ ਐਵੇਂ ਦਾ ਐਵੇਂ ਰੱਖਣਾ ਹੈਗਾ। ਠੀਕ ਹੈ, ਇੱਕ ਵਾਰ ਰਾਈਟ ਲੱਗ ਗਿਆ, ਇੱਕ ਵਾਰ ਲੈਫਟ ਲੱਗ ਗਿਆ। ਹੁਣ ਆਪਾਂ 5 ਵਾਰ ਰਾਈਟ ਹੈਂਡ ਰੂਲ ਲਗਾਵਾਂਗੇ, ਫਿਰ 5 ਵਾਰ ਲੈਫਟ ਹੈਂਡ ਰੂਲ। ਠੀਕ ਹੈ, ਤੇ ਆਪਣਾ ਕਿਊਬ ਹੈ ਜੋ ਕੰਪਲੀਟ ਹੋ ਜਾਏਗਾ। ਸਭ ਤੋਂ ਪਹਿਲਾਂ ਇੱਕ ਵਾਰ ਇਹ 1 ਐਂਡ 2 3 4 5। ਹੁਣ 5 ਵਾਰ ਰਾਈਟ हैंड रूल लग गया, 5 वार लैफ्ट हैंड रूल। 1 2 3 4 5। देखो ये हले पूरा नहीं होया हैगा, ਆਪਾਂ ਉਹੀ ਸਟੈਪ ਫੇਰ ਕਰ ਦਾਂਗੇ। ठीक है, ਤੁਹਾਡਾ ਵੈਸੇ ਹੋ ਜਾਏਗਾ ਇੰਨੇ ਵਾਰ 'ਚ। ਇਹ ਰੇਅਰ ਕੇਸਿਸ ਹੁੰਦੇ ਨੇ ਜਦੋਂ ਫਿਰ ਵੀ ਨਾ ਹੋਵੇ। ठीक है, ਇਹਦੇ ਲਈ ਆਪਾਂ ਉਹੀ ਇੱਕ ਵਾਰ ਪਹਿਲਾਂ ਰਾਈਟ ਹੈਂਡ ਰੂਲ, ਫਿਰ ਇੱਕ ਵਾਰ ਲੈਫਟ हैंड रूल एंड फिर 5 बार राइट। 1 2 3 4 5। ਹੁਣ 5 बार लैफ्ट। 1 2 3 4 5। देखो अपना क्यूब है जो फाइनली सॉल्व हो गया। देखो सारियां साइड्स देख लो, अपना क्यूब है जो सारा कंप्लीट हो गया। ये आप 5 वार वाला स्टैप हैगा, उन्नी देर तक ठीक है कंटिन्यू करांगे जो तक अपना क्यूब सॉल्व नहीं हो जाता। तो हुण अपना दूसरा केस की सीगा, फस्ट केस दे विच तां ये सी अपना एक साइड हैगी जो कंप्लीट हो गई सी पूरी। सैकेंड केस ये हो सकता हैगा जिहदे च अपनी कोई साइड ना पूरी होवे। देखो येलो दे नीचे आ भी नहीं सारा फेस कंप्लीट, अपना आ भी नहीं कंप्लीट, आ भी सारा इनकंप्लीट है, ये भी सारा इनकंप्लीट है। बस मेक श्योर कि तुहाडे आ दो ओपोजिट येलो एंड वाइट नेगे जो कंप्लीट नेगे, तो इन्हां दी जो सेंटर वाली एजिज हैगी ये कंप्लीट नहीं हैगी। तो ये लिए आपां की करांगे, ओही रूल हैगा जो किसी भी तरीके नाल क्यूब नूं फड़ सकदे हो तुसीं, कोई मैटर नहीं करदा हैगा। ठीक है, ओही एक बार आपां राइट, एक बार लैफ्ट, 5 बार राइट, 1 2 3 4 5। 5 बार हुण लैफ्ट, 1 2
3 4 5। देखो हुण अपनी एक साइड हैगी जो कंप्लीट होगी, बाकी जेकर नहीं कंप्लीट हुई होगी तो तुसीं साइडां तो देख लिओ जिवें कि ठीक है, उन्होंने आपां फेस नूं टर्न करके देख सकते, एक साइड पक्का कंप्लीट हो गई होगी। जेकर नहीं हुई हैगी फिर सेम दा सेम है तो यही स्टैप फिर रिपीट कर दिओ, ठीक है। वैसे ये केस हो नहीं गा सकता हैगा मेरे हिसाब नाल। हुण जिहड़ी अपनी साइड कंप्लीट होगी, देखो येलो दे नीचे एक फेस कंप्लीट है पूरा, आ वाइट तो अपना कंप्लीट हैगे आ, 3 ने अपने कंप्लीट नहीं गए हैगे। इहदे लई आपां की करांगे, उही रूल अपना एक बार राइट एंड इत्थे फिर एक बार लैफ्ट, फिर 5 बार राइट, 1 2 3 4 5। हुण 5 बार लैफ्ट, 1 2 3 4 5। देखो फाइनली अपना जो क्यूब हैगा कंप्लीट है। मेरे हिसाब नाल मैं तुहानूं सारे केसेस नेगे जो करवाते, जो भी पॉसीबल सिनैरियोस हो सकते नेगे, ठीक है। जेकर तुहानूं कोई फिर भी दिक्कत आ रही है तो यह वीडियोज़ नूं पहलां प्लीज़ चार वारी दा घट्टो घट्ट देखो, फिर तुहानूं समझ आएगी सारे क्यूब दी, ठीक है। तो मैं शर्त लगा के कह सकदा जो मेरिया वीडियोज़ ने इन्हां नूं देख के तुसीं किसी भी तरह का स्क्रैम्बल्ड क्यूब हैगा, उलझिया होया क्यूब हैगा, उन्होंने सोल्व कर सकदे होगे, ठीक है। तो हुण जेकर तुहानूं मेरी वीडियोज़ ये पसंद आईयां तो लाइक तो पक्का कर ही दिओ, मैनूं लगदा इन्ना तो मैं डिजर्व करदा ही हाँ, ठीक है। जे नहीं करना हैगा लाइक कोई गल नहीं, ठीक है, फिर भी थैंक यू देखने के लिए, ठीक है। तो हुण देखो तो ट्राई करो क्यूब किवें सोल्व कर सकते होगे, कुछ भी इंपॉसीबल नहीं हैगा जेकर आप सिस्टमैटिकली करांगे, ठीक है। अपने सारे क्यूब सोल्व ने गया, एक रह गया, चल कोई नहीं, इनू फिर कदे करांगे, ठीक है। सो बाय गाइस, मिलते हैं अगे नवीं कोई सप दे नाल।